मोगा जी का रेडीमेड वो पारी नो शरे हम गोलियां मार के उसले मार देता गया जिस वेले दुकान से बैठा सी। घटना तो बाद मौके से पहुंची पुलिस वालों जांच आरंभ दी गई है। इस सारी वारदात सीसीटीवी कैमरे विच भी कैद हुई है। ਮੋਗਾ ਵਿੱਚ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਰੈਡੀਮੇਡ ਕੱਪੜਿਆਂ ਦੇ ਦੁਕਾਨਦਾਰ ਨੂੰ ਚਾਰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸੀਸੀਟੀਵੀ ਕੈਮਰੇ ਤੋਂ ਮਿਲੀ ਫੁਟੇਜ ਦੇ ਮੁਤਾਬਕ ਮੂੰਹ ਤੇ ਮਾਸਕ ਲਗਾ ਕੇ ਆਏ ਇਹਨਾਂ ਨੌਜਵਾਨਾਂ ਵੱਲੋਂ ਸੁਪਰ ਸ਼ਾਈਨ ਦੁਕਾਨ ਦੇ ਮਾਲਕ ਨੂੰ ਦੁਕਾਨ ਦੇ ਅੰਦਰ ਵੜ ਕੇ ਗੋਲੀਆਂ ਮਾਰੀਆਂ ਗਈਆਂ, ਜਿਸ ਮਗਰੋਂ ਇਹ ਫਰਾਰ ਹੋ ਗਏ। ਘਟਨਾ ਦੀ ਜਾਣਕਾਰੀ ਮਿਲਣ ਮਗਰੋਂ ਜ਼ਿਲ੍ਹਾ ਪੁਲਿਸ ਪ੍ਰਮੁੱਖ ਹਰਮਨਵੀਰ ਸਿੰਘ ਗਿੱਲ ਨੇ ਮੋਗਾ ਸਹਿਤ ਪੂਰੇ ਪੰਜਾਬ ਦੇ ਥਾਣਿਆਂ ਨੂੰ ਸੂਚਿਤ ਕਰ ਨਾਕੇਬੰਦੀ ਅਤੇ ਚੌਕਸੀ ਵਧਾ ਦਿੱਤੀ ਹੈ। ਜਿੰਦਰ ਸਿੰਘ ਚੰਕਾ ਨਾਂ ਦੇ ਵਿਅਕਤੀ ਇਹਨਾਂ ਉੱਤੇ ਫਾਇਰ ਕੀਤੇ ਗਏ ਅਣਪਛਾਤੇ ਵਿਅਕਤੀ ਨੇ। ਸੋ ਇਹ ਕੋਈ ਕਾਲੇ ਮੋਟਰਸਾਈਕਲ ਪਲਸਰ 'ਤੇ ਆਏ ਸੀਗੇ ਦੋ ਜਣੇ, ਉਹਨਾਂ ਦੇ ਜਿਹੜੇ ਹੈਗੇ ਇਹਨਾਂ ਨੇ ਫਾਇਰ ਜਿਹੜੇ ਖੋਲ ਆ ਸਾਨੂੰ ਪੰਜ ਮਿਲੇ ਆ ਅਤੇ ਚਾਰ ਫਾਇਰ ਉਹਨਾਂ ਦੇ ਲੱਗੇ ਆ ਜੋ ਇਨੀਸ਼ਲੀ ਪਤਾ ਲੱਗਾ। ਅਤੇ ਇਹਦੀ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਐਂਗਲਸ ਤੋਂ। ਇਹਦੀ ਜਿਹੜਾ ਇਹਨਾਂ ਦੇ ਦੱਸਿਆ ਇਹਨਾਂ ਦੇ ਬ੍ਰਦਰ ਨੇ ਜਿਹੜੇ ਉਹਨਾਂ ਨੇ ਦੱਸਿਆ ਇਹਨਾਂ ਦਾ ਕਿਸੇ ਮਤਲਬ ਕਿ ਖਾਸ ਕਿਸੇ ਨਾਲ ਕੋਈ ਅੱਗੇ ਦੁਸ਼ਮਣੀ ਨਹੀਂ ਹੈਗੀ। ਬਾਕੀ ਇਹਨੂੰ ਹੁਣ ਅਸੀਂ ਵਰਕਆਊਟ ਕਰਾਂਗੇ ਵੀ ਇਹਦਾ ਕੀ ਕਾਰਨ ਹੋ ਸਕਦਾ ਐਂਡ ਇਹਨੂੰ ਤਫਤੀਸ਼ ਨੂੰ ਬੜੇ ਸੁਚੱਜੇ ਢੰਗ ਨਾਲ ਚਲਾਉਣਾ। ਤਕਰੀਬ 7 ਵਜੇ ਦਾ ਹਾਦਸਾ ਹੈਗਾ। ਤੇਜਿੰਦਰ ਉਹ ਜੋ ਪਤਾ ਲੱਗਾ ਹੀ ਇਜ਼ ਐਕਸਪਾਇਰਡ ਅਤੇ ਅਸੀਂ ਹੁਣ ਉਹਦੇ ਜਿਹੜਾ ਹੈਗਾ ਵਾ ਬਾਕੀ ਦੀ ਜਿੰਨੀ ਚੀਜ਼ ਦੀ ਕਾਰਵਾਈ ਹੈਗੀ ਆ ਉਹਨੂੰ ਕਰਦੇ। ਸਰ ਸੀਸੀਟੀਵੀ ਦੇ ਵਿੱਚ ਕੀ ਆਇਆ ਜੀ? ਸੀਸੀਟੀਵੀ ਡਿਸਪਿਊਟ ਹੋਇਆ ਹੋਵੇ? ਦੇਖੋ ਕਈ ਤਰ੍ਹਾਂ ਦੇ ਐਂਗਲ ਨੇ, ਇਸ ਵੇਲੇ ਕਿਸੇ ਵੀ ਚੀਜ਼ ਨੂੰ ਇੱਕਦਮ ਨਹੀਂ ਕਿਹਾ ਜਾ ਸਕਦਾ। ਜੋ ਜੋ ਇਹਨਾਂ ਨੇ ਫੀਡਬੈਕ ਦਿੱਤੀ ਹੈ ਅਤੇ ਜੋ ਪਿਛਲੇ ਸਮੇਂ 'ਚ ਇਹਨਾਂ ਦਾ ਕਿਹਦੇ ਨਾਲ ਕਿਸ ਤਰ੍ਹਾਂ ਕਰਾਰ ਹੋਇਆ ਕਿ ਨਹੀਂ ਹੋਇਆ ਅਤੇ ਜੋ ਵੀ ਇਹਨਾਂ ਨੇ ਸਾਰੀ ਗੱਲ ਦੱਸੀ ਉਹਨੂੰ ਅਸੀਂ ਵਰਕਆਊਟ ਕਰ ਰਹੇ ਹਾਂ ਸਾਰੇ ਐਂਗਲਾਂ ਤੋਂ ਵੀ ਜਿਹੜੀ ਮੇਨ ਕੌਜ ਹੈ। ਉਹ ਜਿਹੜਾ ਬੰਦਾ ਜਿਹਨੇ ਗੋਲੀਆਂ ਚਲਾਈਆਂ ਉਹ ਜਿਹੜਾ ਸ਼ੱਕੀ ਵਿਅਕਤੀ ਉਹ 30 ਤੋਂ 35 ਸਾਲ ਦੀ ਉਮਰ ਦਾ ਲੱਗ ਰਿਹਾ ਔਰ ਬਾਕੀ ਦਾ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਹੈਗੀ ਆ ਜਿਹੜਾ ਇਹਨਾਂ ਦਾ ਸੀਸੀਟੀਵੀ ਫੁਟੇਜ ਆ ਉਹਨੂੰ ਅਸੀਂ ਹੋਰ ਜਿਹੜਾ ਹੈਗਾ ਵਾ ਉਹਨੂੰ ਕਲੀਅਰ ਕਰਾਵਾਂਗੇ ਆਪਦੇ ਐਕਸਪਰਟਸ ਤੋਂ ਤਾਂ ਕਿ ਕਿਸੇ ਨਾ ਕਿਸੇ ਨਤੀਜੇ 'ਤੇ ਪਹੁੰਚਿਆ ਜਾ ਸਕੇ। ਤੁਸੀਂ ਵੈਪਨ ਕਿਹੜਾ ਸੀਗਾ ਜੀ? ਵੈਪਨ ਜਿਹੜਾ ਹੈਗਾ 32 ਬੋਰ ਪਿਸਟਲ ਸੀਗਾ ਜਿਹੜੇ ਚੁਰੀ ਹੋਏ। ਮੋਗਾ ਤੋਂ ਬਿੱਟੂ ਪੂਰਵਾ ਦੀ ਰਿਪੋਰਟ, ਪੰਜਾਬ ਟੂਡੇ।